My
प्रभु जी बसे साध की रचना
नानक जन का दासन दसना साध की शोभा साधु बने आई साध की शोभा साधु बने आई नानक साध प्रभ भेद ना भाई नानक साध प्रभ भेद ना भाई जा घर साध ना से भी है बाबा कबीर जी दा आज वाला बचन श्लोक एक ऐसा परम ते भुलेखा भी दूर करता है ते कुछ समझांदा है रस्ता भी दसदा है अखरी अर्थ बड़े साधारण है जिस घर विच भले पुरुषां दी सात बिरती वालियां दी किसे पखंड किसे पेकतारी साध दी नहीं सात बिरती वाले भले पुरुषां दी रब नाल प्रभु नाल जुड़े हुए मनुखां दा प्यार संग संगत नहीं समझ लो उत्थे रब नाल भी कोई संबंध नहीं क्योंकि दोवां थावां ते लफ़ल सेव आया है हुण सेवा लफ़ज जिहड़ा है ओह शरीर नाल किसे दूजे नाल संबंध रखदा मैं एक बार अर्ज़ कीती सी सिमरन लई दूजे दी लोड़ नहीं सेवा लई कोई दूजा चाहिदा किंदी सेवा करनी इसे लई गुरु ने जदों सेवा दी कंसेप्ट दिता ना उदों ये लफज कहता है विच दुनिया सेव कमाई है दुनिया दिसती है दूजा है उत्ते हुण इत्थे लफज दोवां थावां ते सेव है रब ते देहधारी है नहीं वो तो सूक्ष्म है हरी दा कोई वखरा वजूद ते है नहीं वो तो सूक्ष्म है जेड़े वखरा वजूद पत्थर दा बना के बैठे उसका इशनान कराउंदे ने आखदे ने भगवान दा इशनान हो गया उसनू भोग लुआउंदे ने भोजन छकांदे दी गल करदे ने कहंदे ने भगवान ने भोजन छक लिया भोग ला लिया वो गल गुरु ने प्रवान नहीं कीती प्रभु नू सूक्ष्म मन्निया है गुरमत ने दिसदा नहीं क्योंकि दिसन वाली हर एक चीज फानी है नाशवंत है वो प्रभु नाशवंत नहीं अविनाशी है इसलिए वो दिसदा नहीं पर इत्थे सेवा लफज दोहां नाल जोड़ दिता है इहनूं समझना है क्योंकि गुरबाणी नूं विचारिया ही कुछ सवाल बाबा कबीर जी का श्लोक जरा दोबारा पढ़िए कबीर जा घर
ਸਾਧਨਾ ਸੇਵੀ ਹੈ, ਇੱਥੇ ਵੀ ਸੇਵੀ ਹੈ। ਕਬੀਰ ਜਾਂ ਘਰ ਸਾਧਨਾ ਸੇਵੀ ਹੈ। ਅਗਲੇ ਪਾਸੇ ਲਫ਼ਜ਼ ਕਹਿਤਾ ਹੈ, ਹਰ ਕੀ ਸੇਵਾ ਨਾ ਹੈ, ਉੱਥੇ ਵੀ ਹਰੀ ਦੀ ਸੇਵਾ ਦਾ ਮਸਲਾ ਹੈ। ਇਹਨਾਂ ਦੋਹਾਂ ਚੀਜ਼ਾਂ ਨੂੰ ਵੱਖ ਨਹੀਂ ਹੋਣ ਦਿੱਤਾ, ਭਲੇ ਪੁਰਸ਼ਾਂ ਦੀ ਸੇਵਾ ਹਰੀ ਦੀ ਸੇਵਾ ਹੈ। ਕਿਉਂਕਿ ਪੂਜਾ ਸੇਵਾ ਦਾ ਵੱਖਰਾ ਰੂਪ ਬ੍ਰਾਹਮਣ ਨੇ ਚਿਤਰਿਆ ਹੈ। ਗੁਰੂ ਨੇ ਤਾਂ ਪੂਜਾ ਦੇ ਸੰਬੰਧ ਵਿੱਚ ਵੀ ਇਹੋ ਲਫ਼ਜ਼ ਕਹਿ ਦਿੱਤੇ। ਕਹਿਣ ਲੱਗੇ, ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨਾ ਫੂਲ ਅਨੂਪ ਨਾ ਪਾਓ। ਜਿਹੜਾ ਫੁੱਲ ਹੈ ਉਹਨੂੰ ਭਵਰੇ ਨੇ ਖੁਸ਼ਬੂ ਲੈ ਲਈ, ਦੁੱਧ ਵਛੜੇ ਨੇ ਪਹਿਲਾਂ ਪੀ ਲਿਆ, ਪਾਣੀ ਵਿੱਚ ਪਹਿਲਾਂ ਮੱਛਲੀ ਬੈਠੀ ਹੈ, ਉਹਨੇ ਨਹਾ ਲਿਆ ਹੈ। ਹੁਣ ਮੈਨੂੰ ਕੋਈ ਐਸੀ ਵਸਤੂ ਪੂਜਾ ਦੇ ਸਾਧਨ ਸਮਾਨ ਵਿੱਚ ਨਜ਼ਰ ਨਹੀਂ ਆਉਂਦੀ ਜਿਹੜੀ ਸੁੱਚੀ ਅਤੇ ਅਣਲੱਗ ਹੋਵੇ, ਅਣਛੋਹ ਹੋਵੇ। ਮੈਂ ਕਿਹੜੀ ਪੂਜਾ ਕਰਾਂ? ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨਾ ਫੂਲ ਅਨੂਪ ਨਾ ਪਾਵੋ। ਹੋਰ ਮੇਰੇ ਕੋਲ ਫੁੱਲ ਕੋਈ ਨਹੀਂ, ਕੋਈ ਵਸਤੂ ਨਹੀਂ। ਕੀ ਜੇ ਮੇਰਾ ਰੱਬ ਇਸ ਪੂਜਾ ਦੇ ਮੁਤਾਜ ਉਹਦੇ ਨਾਲ ਹੀ ਮਿਲਦਾ ਤਾਂ ਫਿਰ ਤਾਂ ਮੈਂ ਰੱਬ ਨੂੰ ਮਿਲ ਨਹੀਂ ਸਕਦਾ। ਔਰ ਨਾ ਫੂਲ ਅਨੂਪ ਨਾ ਪਾਵੋ। ਤੇ ਅੱਗੇ ਜਾ ਕੇ ਜਵਾਬ ਬੜਾ ਖੂਬਸੂਰਤ ਹੈ ਇਸੇ ਹੀ ਸ਼ਬਦ ਵਿੱਚ। ਕਹਿਣ ਲੱਗੇ, ਤੈਨੂੰ ਫੁੱਲਾਂ ਦੀ ਲੋੜ ਹੀ ਨਹੀਂ, ਦੀਵਿਆਂ ਦੀ ਲੋੜ ਹੀ ਨਹੀਂ, ਦੁੱਧ ਤੇ ਭੋਜਨ ਦੇ ਥਾਲ ਦੀ ਲੋੜ ਹੀ ਨਹੀਂ। ਉਹ ਇੱਕ ਮਨ ਤੇ ਤਨ ਨੂੰ ਸਮਰਪਣ ਕਰਨਾ ਹੈ ਬਸ। ਕਹਿਣ ਲੱਗੇ, ਤਨ ਮਨ ਅਰਪੋ ਪੂਜ ਚਰਾਵਾ। ਉਹਦੀ ਪੂਜਾ ਕੀ ਹੈ? ਮੇਰੇ ਵਿਚਾਰ ਵੀ ਉਹਦੀ ਮਰਜ਼ੀ ਦੇ ਹੋ ਜਾਣ ਅਤੇ ਮੇਰੇ ਉਹਨਾਂ ਵਿਚਾਰਾਂ ਦੇ ਨਾਲ ਵਿਹਾਰ ਵੀ ਉਹਦੀ ਮਰਜ਼ੀ ਦੇ, ਉਹਦੀ ਮਰਜ਼ੀ ਦੇ ਅਨੁਕੂਲ ਹੋ ਜਾਣਾ। ਹੁਕਮ ਮੰਨ ਹੋਵੇ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਏ ਸੀ। ਉਹਦੀ ਮਰਜ਼ੀ ਦੇ ਅਨੁਕੂਲ ਹੋ ਜਾਣਾ ਹੀ ਉਹਦੀ ਸੇਵਾ ਹੈ, ਉਹੋ ਹੀ ਉਹਦੀ ਪੂਜਾ ਹੈ, ਉਹੋ ਹੀ ਉਹਦੀ ਭਗਤੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ ਇੱਕ ਥਾਂ 'ਤੇ ਨਹੀਂ ਅਨੇਕਾਂ ਥਾਵਾਂ 'ਤੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਉਹਦੀ ਭਗਤੀ, ਉਹਦੀ ਸੇਵਾ, ਉਹਦੀ ਪੂਜਾ ਕੇਵਲ ਆਪਣਾ ਆਪ ਉਹਦੇ ਸਮਰਪਣ ਕਰ ਦੇਣਾ ਹੈ ਉਹਦੇ ਹੁਕਮ ਵਿੱਚ, ਉਹਦੀ ਰਜ਼ਾ ਵਿੱਚ, ਉਹਦੀ ਮਰਜ਼ੀ ਵਿੱਚ ਰਾਜ਼ੀ ਹੋਣਾ। ਹੁਣ ਜਿਹੜਾ ਸਾਧ ਹੈ ਉਹ ਕਿਸੇ ਭੇਖ ਦਾ ਨਾਂ ਨਹੀਂ, ਉਹ ਉਸੇ ਦਾ ਨਾਂ ਹੈ ਜਿਹੜਾ ਉਹਦੀ ਮਰਜ਼ੀ 'ਤੇ ਨਿਰਭਰ ਹੋ ਜਾਂਦਾ, ਜਿਹਦੀ ਆਪਣੀ ਵੱਖਰੀ ਕੋਈ ਹੋਂਦ ਨਹੀਂ। ਸੁਖਮਣੀ ਸਾਹਿਬ ਦੀ ਇੱਕ ਲਾਈਨ ਹੈ, ਹਰ ਜਸ ਕਰਤ ਸੰਤ ਦਿਨ ਰਾਤ, ਅਤੇ ਅਗਲੀ ਕੀ ਹੈ, ਹਰ ਹਰ ਔਖਦ ਸਾਧ ਕਮਾਤ। ਹਰੀ ਦੀ ਕਮਾਈ ਕਰਨੀ, ਉਹਨੂੰ ਪ੍ਰਸੰਨ ਕਰਨਾ। ਮੰਤਨ ਅਰਪੋ ਪੂਜ ਚੜਾਵਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪੁਰਬ ਵੀ ਤੁਸੀਂ ਅੱਜ ਮਨਾ ਰਹੇ ਹੋ। ਉਹਨਾਂ ਨੇ ਦੱਸੋ ਕਿਤੇ ਗੁਰੂ ਅਮਰਦਾਸ ਸਾਹਿਬ ਦੀ ਵੱਖਰੀ ਪੂਜਾ ਕੀਤੀ ਹੋਵੇ, ਕੋਈ ਫੂਲ ਮਾਲਾ ਚੜਾਈ ਹੋਵੇ, ਕੋਈ ਭੋਜਨ ਦੇ ਥਾਲ ਨਹੀਂ, ਸਿਰਫ ਤਨ ਮਨ ਅਰਪੋ, ਉਹਦੇ ਹੁਕਮ ਵਿੱਚ ਰਹਿਣ ਦਾ ਸੁਭਾਅ। ਔਰ ਆਖਰੀ ਪਰਖ ਵੀ ਕੇਵਲ ਇਸੇ ਗੱਲ 'ਤੇ ਹੋਈ
ਕਿ ਤੂੰ ਹੁਕਮ ਵਿੱਚ ਰਹਿਣਾ ਥੋੜ੍ਹਾ ਬਣਾ ਦੇ ਬਣਾ ਦੇ ਤੂੰ ਆਖਰੀ ਪ੍ਰੀਖਿਆ ਕੀ ਸੀ ਥੋੜ੍ਹਾ ਬਣਾ ਦੇ ਬਣਾ ਦਿੱਤਾ ਮੇਰੀ ਮਰਜ਼ੀ ਦਾ ਨਹੀਂ ਬਣਿਆ ਢਾ ਦੇ ਢਾ ਦਿੱਤਾ ਭਾਈ ਰਾਮਾ ਜਿਹੜਾ ਦਾਨੀ ਦੇ ਘਰ ਵਾਲਾ ਸੀ ਭਾਨੀ ਅਤੇ ਦਾਨੀ ਦੋ ਬੇਟੀਆਂ ਸਨ ਉਹਨੂੰ ਵੀ ਇਹੋ ਗੱਲ ਆਖੀ ਬਣਾ ਦਿੱਤਾ ਢਾ ਦਿੱਤਾ ਦੂਜੀ ਵਾਰ ਫਿਰ ਬਣਾਉਣ ਦਾ ਹੁਕਮ ਕਰ ਦਿੱਤਾ ਬਣਾ ਦਿੱਤਾ ਇਸ ਤਰ੍ਹਾਂ ਦਾ ਬਣਾ ਦਿੱਤਾ ਠੀਕ ਫਿਰ ਆਏ ਕਹਿਣ ਲੱਗੇ ਨਹੀਂ ਮੇਰੀ ਮਰਜ਼ੀ ਦਾ ਨਹੀਂ ਢਾ ਦੇ ਢਾ ਦਿੱਤਾ ਜਦੋਂ ਤੀਜੀ ਵਾਰ ਆਖਿਆ ਨਾ ਭਾਈ ਰਾਮੇ ਨੇ ਆਖਿਆ ਹਜ਼ੂਰ ਤੁਹਾਨੂੰ ਆਪਣੀ ਮਰਜ਼ੀ ਚੇਤਾ ਹੀ ਨਹੀਂ ਰਹਿੰਦੀ ਰਾਮਦਾਸ ਨੇ ਜੇਠੇ ਨੇ ਇਹ ਗੱਲ ਨਹੀਂ ਆਖੀ ਉਹਦਾ ਮਤਲਬ ਤੂੰ ਹੁਕਮ ਮੰਨਣਾ ਤੂੰ ਆਖਿਆ ਬਣਾ ਦਿੱਤਾ ਢਾ ਦੇ ਢਾ ਦਿੱਤਾ ਤੂੰ ਜਿੰਨੀ ਵਾਰ ਮਰਜ਼ੀ ਆਖੀ ਚੱਲ ਬਣਾ ਦੇਵਾਂਗਾ ਢਾ ਦੇ ਢਾ ਦੇਵਾਂਗਾ ਮੇਰਾ ਮਸਲਕ ਧੜਾ ਥੜਾ ਬਣਾਉਣ ਜਾਂ ਢਾਹਣ ਨਾਲ ਨਹੀਂ ਮੇਰਾ ਮਕਸਦ ਤਾਂ ਤੇਰੇ ਹੁਕਮੇ ਤਮੇਲ ਕਰਨ ਦਾ ਤੇਰੀ ਮਰਜ਼ੀ ਦੇ ਅਨੁਕੂਲ ਹੋਣਾ ਤੇਰੀ ਮਰਜ਼ੀ ਢਾਹਣ ਦੀ ਹੈ ਮੈਂ ਢਾਹ ਦਿਆਂ ਤੇਰੀ ਮਰਜ਼ੀ ਬਣਾਉਣ ਦੀ ਹੈ ਮੈਂ ਬਣਾ ਦਿਆਂ ਆਪਣੇ ਤੋਂ ਕਾਹੀ ਸੀ ਜਿਨ ਤੂੰ ਸੇਵਿਆ ਭਾਵ ਕਰ ਇੱਕ ਭਾਵਨਾ ਬਣੀ ਹੋਵੇ ਸੇਵਾ ਵਿੱਚ ਕਿ ਮੈਂ ਤੇਰਾ ਹੁਣ ਇੱਥੇ ਵੀ ਮਸਲਾ ਇਹ ਹੈ ਜਿਹੜੇ ਭਲੇ ਪੁਰਸ਼ ਜਿਹੜੇ ਲੋਕ ਜਿਹੜੇ ਮਨੁੱਖ ਆਪਣਾ ਆਪ ਸਮਰਪਣ ਕਰ ਦਿੰਦੇ ਨੇ ਉਹ ਸਾਧਨੇ ਤੇ ਉਹਨਾਂ ਦੀ ਸੇਵਾ ਹਰੀ ਦੀ ਸੇਵਾ ਹੈ ਹਰੀ ਦਾ ਵਜੂਦ ਆਪਣਾ ਵੱਖਰਾ ਤਾਂ ਉਹਨੇ ਬਣਾਇਆ ਨਹੀਂ ਹੋਇਆ ਬਾਬਾ ਕਬੀਰ ਜੀ ਨੇ ਇਸ ਗਹਿਰਾਈ ਵਿੱਚ ਜਾ ਕੇ ਇੱਕ ਗੱਲ ਆਖੀ ਕਹਿਣ ਲੱਗੇ ਕਬੀਰ ਜਾਂ ਘਰ ਸਾਧ ਨਾ ਸਹੀਐ ਹਰ ਕੀ ਸੇਵਾ ਨਾ ਸਮਝੋ ਉੱਥੇ ਰੱਬ ਦੀ ਸੇਵਾ ਵੀ ਨਹੀਂ ਰੱਬ ਨਾਲ ਟੁੱਟ ਗਏ ਹੁਣ ਮਸਲਾ ਆ ਗਿਆ ਘਰ ਦਾ ਕਿਉਂਕਿ ਘਰ ਤੋਂ ਆਰੰਭ ਹੋਇਆ ਜਾ ਘਰ ਸਾਧ ਨਾ ਸਹੀਐ ਹੁਣ ਘਰ ਵਿੱਚ ਦੋ ਚੀਜ਼ਾਂ ਵਸ ਰਹੀਆਂ ਨੇ ਵੱਖ ਵੱਖ ਉਹਨਾਂ ਦੇ ਘਰ ਵੀ ਵੱਖ ਵੱਖ ਨੇ ਇੱਕ ਘਰ ਇਹ ਹੈ ਉਹਦੇ ਅੰਦਰ ਮਨੁੱਖ ਵੱਸਦਾ ਹੈ ਅਸੀਂ ਵੱਸ ਰਹੇ ਹਾਂ ਇੱਕ ਘਰ ਤਨ ਹੈ ਸਰੀਰ ਵੀ ਇੱਕ ਘਰ ਹੈ ਇਸ ਲਈ ਗੁਰੂ ਨੇ ਬਾਣੀ ਵਿੱਚ ਸਰੀਰ ਨੂੰ ਘਰ ਆਖਿਆ ਨਗਰ ਵੀ ਆਖਿਆ ਇਹ ਵੀ ਘਰ ਹੈ ਇਹਦੇ ਵਿੱਚ ਆਤਮਾ ਵਸਦੀ ਹੈ ਜੀਵ ਵਸਦਾ ਹੈ ਇਸ ਘਰ ਵਿੱਚ ਸਰੀਰ ਰਹਿੰਦਾ ਹੈ ਜ਼ਰੂਰੀ ਨਹੀਂ ਮਨ ਜੀਵ ਆਤਮਾ ਰਹਿੰਦੀ ਹੋਵੇ ਆਤਮਾ ਤਾਂ ਭਟਕਦੀ ਹੈ ਕਈ ਵਾਰ ਬਾਹਰ ਹੁੰਦੀ ਇਸ ਘਰ ਵਿੱਚ ਰਹਿੰਦਾ ਸਰੀਰ ਅਤੇ ਇਸ ਘਰ ਵਿੱਚ ਰਹਿੰਦੀ ਹੈ ਆਤਮਾ ਦੋਵਾਂ ਦੇ ਨਿਯਮ ਰਹਿਣ ਦੇ ਇੱਕੋ ਜਿਹੇ ਨੇ ਅਗਲੀ ਲਾਈਨ ਅੰਦਰ ਕਿਹੜੀ ਖੂਬਸੂਰਤ ਪੁਜਾਰਨ ਤੇ ਪੁਜਾਈ ਗਈ ਕਹਿੰਦੇ ਨੇ ਨਿਯਮ ਕਿਹੋ ਜਿਹਾ ਹੈ ਉਹ ਇਹ ਕਿ ਜਦੋਂ ਸਰੀਰ ਮਰ ਜਾਏ ਉਦੋਂ ਇਸ ਘਰ ਵਿੱਚ ਨਹੀਂ ਰਹਿਣ ਦਿੰਦੇ ਕਿਉਂਕਿ ਮਰੀ ਹੋਈ ਚੀਜ਼ ਦਾ ਸੰਬੰਧ ਉਹਦਾ ਘਰ ਤਾਂ ਮਸਾਨ ਭੂਮਿਕਾ ਹੈ ਮਰਾਟ ਹੈ ਕਿਹੜੀ ਗਹਿਰਾਈ ਵਿੱਚ ਕਹਿ ਰਹੇ ਮਰੀ ਹੋਈ ਚੀਜ਼ ਘਰ ਵਿੱਚ ਨਹੀਂ ਰਿਹਾ ਕੋਈ ਪਸੰਦ ਹੀ ਨਹੀਂ ਕਰਦਾ ਸਤਿਗੁਰੂ ਨੇ ਬਾਣੀ ਅੰਦਰ ਇੱਕ ਥਾਂ 'ਤੇ ਲਫ਼ਜ਼ ਵਰਤੇ ਕਹਿਣ ਲੱਗੇ ਕਾਕੀ ਮਾਤ ਪਿਤਾ ਕਹੋ ਕਾਕੋ ਕੌਣ ਪੁਰਖ ਕੀ ਜੋਈ ਘੱਟ ਫੂਟੇ ਕੱਢ ਫੁੱਟੇ ਕੋਈ ਬਾਤ ਨਾ ਪੁੱਛੇ ਇੱਥੇ ਕਾਢੋ ਕਾਢੋ ਹੋਈ ਛੇਤੀ ਕੱਢ ਲਓ ਹੁਣ ਇਹਨੂੰ ਲੈ ਜਾਓ ਮਸਾਨ ਭੂਮਿਕਾ ਵਿੱਚ ਘਰ ਵਿੱਚ ਨਹੀਂ ਦਿਸਣਾ ਚਾਹੀਦਾ
ਕਈ ਵਾਰ ਕਰਨਾ ਉਹੋ ਹੀ ਜੀਵ ਜਿਹਦੇ ਨਾਲ ਮਨੁੱਖ ਗਲਵਕੜੀਆਂ ਪਾਉਂਦਾ ਹੋਵੇ ਜਿਹਨੇ ਪਾਲਿਆ ਹੋਵੇ ਜਿਹਨੇ ਘਰ ਬਣਾਇਆ ਹੋਵੇ ਜਿਸ ਦਿਨ ਉਹ ਮਰ ਜਾਏ ਚਲਾ ਜਾਏ ਫਿਰ ਮਨੁੱਖ ਉਸਨੂੰ ਉਸੇ ਘਰ ਵਿੱਚ ਦੇਖਣਾ ਨਹੀਂ ਚਾਹੁੰਦਾ ਸੁਪਨੇ ਵਿੱਚ ਆ ਜਾਏ ਵੱਖਰੀ ਗੱਲ ਹੈ ਸੁਪਨਾ ਤਾਂ ਕਿਉਂਕਿ ਆਪਣੇ ਵੱਸ ਨਹੀਂ ਹੁੰਦਾ ਅਤੇ ਜੇ ਭਲਾ ਜਾਗਦਿਆਂ ਦਿਸ ਪਏ ਘਰ ਵਿੱਚ ਜਾ ਚੁੱਕਾ ਮਨੁੱਖ ਕਿਸੇ ਨੂੰ ਆਪਣੇ ਇਸੇ ਘਰ ਵਿੱਚ ਜਿਹੜਾ ਉਹਨੇ ਹੀ ਬਣਾਇਆ ਹੋਵੇ ਉਸ ਘਰ ਵਿੱਚ ਉਹ ਜਿਉਂਦਿਆਂ ਜੇ ਰਹਿੰਦਾ ਹੋਵੇ ਅਤੇ ਉਸੇ ਘਰ ਵਿੱਚ ਉਹ ਮਰਨ ਤੋਂ ਬਾਅਦ ਦਿਸ ਪਏ ਮੈਂ ਸਮਝਦਾ ਵੀ ਆਮ ਕਰਕੇ ਉਹ ਲੋਕ ਘਰ ਵੀ ਛੱਡ ਜਾਣਗੇ ਇਸ ਘਰ ਵਿੱਚ ਆਉਂਦੀ ਆਤਮਾ ਰਹਿੰਦੀ ਹੈ ਜੀ ਇੱਕ ਰੋਜ਼ਾਨਾ ਜੀਵਨ ਦੀਆਂ ਗੱਲਾਂ ਦਿਸਣਾ ਨਹੀਂ ਚਾਹੀਦਾ ਅਤੇ ਗੁਰੂ ਨੇ ਬਾਣੀ ਵਿੱਚ ਵੀ ਇਹੋ ਗੱਲ ਆਖ ਦਿੱਤੀ ਕਿਹਾ ਕਿ ਮਾਤ ਪਿਤਾ ਕਹੋ ਕਾਕੋ ਕਵਨ ਪੁਰਖ ਕੀ ਜੋਈ ਕੱਟ ਫੁੱਟੇ ਕੋਈ ਬਾਤ ਨਾ ਪੁੱਛੇ ਕਾਡੋ ਕਾਡੋ ਹੋਈ ਲੈ ਜਾਓ ਇਸਨੂੰ ਛੇਤੀ ਲੈ ਜਾਓ ਦਰਵਾਜ਼ੇ ਤੱਕ ਸਿਰਫ ਪਤਨੀ ਨਾਲ ਗਈ ਹੁਣ ਤਾਂ ਨਿਯਮ ਬਦਲਦੇ ਰਹਿੰਦੇ ਨੇ ਉੱਥੇ ਵੈਸੇ ਮਰਿਆਦਾ ਇਹੋ ਸੀ ਬੀਬੀਆਂ ਮਰਹੱਟ ਵਿੱਚ ਨਹੀਂ ਜਾਂਦੀਆਂ ਸਨ ਸਤਿਗੁਰੂ ਨੇ ਆਖਿਆ ਦੇਹੁਰੀ ਲਓ ਬਰੀ ਨਾਰ ਸੰਗ ਬਹੀ ਵਰੀ ਹੋਈ ਵਿਆਹੀ ਹੋਈ ਜਿਹੜੀ ਨਾਰ ਹੈ ਉਹ ਦੇਹੁਰੀ ਤੱਕ ਦਰਵਾਜ਼ੇ ਤੱਕ ਨਾਲ ਗਈ ਬਸ ਉਸ ਤੋਂ ਅੱਗੇ ਜਿਹੜੇ ਸੱਜਣ ਮਿੱਤਰ ਸਨ ਉਹ ਲੈ ਗਏ ਅਤੇ ਉਹ ਵੀ ਮਰਘੱਟ ਤੱਕ ਗਏ ਉੱਥੇ ਜਾ ਕੇ ਉਹਨਾਂ ਆਖਿਆ ਹੁਣ ਇਹਨੂੰ ਇਕੱਲੇ ਨੂੰ ਛੱਡ ਦੇ ਗੁਰਬਾਣੀ ਜੀਵਨ ਦੀਆਂ ਸੱਚਾਈਆਂ ਬਿਆਨ ਕਰਦੀ ਹੈ ਦੇਹੁਰੀ ਲਓ ਬਰੀ ਨਾਰ ਸੰਗ ਬਹੀ ਆਗੇ ਸੱਜਣ ਸੁਹੇਲਾ ਮਰਘਟ ਲਓ ਸਭ ਲੋਕ ਕੁਟਾ ਮੁਕਾਇਓ ਆਗੇ ਹੰਸ ਅਕੇਲਾ ਨਾਲ ਨਹੀਂ ਗਿਆ ਉਹਨੂੰ ਮਰਘਟ ਉਹਦੇ ਘਰ ਪਹੁੰਚਾਇਆ ਉਹ ਕਿਉਂਕਿ ਮੁਰਦਿਆਂ ਦਾ ਮਰੇ ਹੋਏ ਦਾ ਘਰ ਹੈ ਉਹ ਜਿਹੜਾ ਘਰ ਬਣਾਇਆ ਸੀ ਉਹ ਘਰ ਨਹੀਂ ਉਹ ਜਿਉਂਦਿਆਂ ਦਾ ਘਰ ਸੀ ਉਹ ਮੁਰਦਿਆਂ ਦਾ ਘਰ ਹੈ ਇਹੋ ਗੱਲ ਬਾਬਾ ਫਰੀਦ ਨੇ ਵੀ ਆਖੀ ਇੱਕ ਥਾਂ 'ਤੇ ਕਹਿਣ ਲੱਗਾ ਭਲਿਆ ਸੋਚ ਗੌਰ ਨਿਮਾਣੀ ਸੱਡ ਕਰੇ ਨਿਕਰਿਆ ਘਰ ਆਓ ਸਰ ਪਰ ਮੈਥੇ ਆਉਣਾ ਅਖੀਰ ਤੂੰ ਮੇਰੇ ਕੋਲ ਇਸੇ ਇਹੋ ਹੀ ਤੇਰਾ ਘਰ ਹੈ ਕਹਿਣ ਲੱਗੇ ਗੋਰੂ ਨਵਾਣੀ ਸਾਡ ਘਰੇ ਨਿਗਰਿਆ ਘਰ ਆਓ ਸਰ ਪਰ ਮੈਥੇ ਆਉਣਾ ਮਰਨੋਂ ਨਾ ਕਿਉਂ ਡਰਦਾ ਇਸ ਘਰ ਵਿੱਚ ਆਉਣ ਨੂੰ ਕਿਉਂਕਿ ਅਖੀਰ ਤਾਂ ਤੂੰ ਮੇਰੇ ਕੋਲ ਹੀ ਆਉਣਾ ਇਹ ਤੇਰਾ ਅਸਲ ਘਰ ਹੈ ਹੁਣ ਖਿਆਲ ਕਿੱਡਾ ਖੂਬਸੂਰਤ ਦਿੱਤਾ ਨੇ ਕਹਿੰਦੇ ਨੇ ਜੇ ਜਿਉਂਦਿਆਂ ਇਹ ਘਰ ਹੈ ਅਤੇ ਮਰਨ ਤੋਂ ਬਾਅਦ ਇਹ ਘਰ ਨਹੀਂ ਮੁਰਦੇ ਦੀ ਮਰੇ ਹੋਏ ਦੀ ਦਾ ਘਰ ਮਸਾਨ ਭੂਮਿਕਾ ਹੈ ਅਤੇ ਕਹਿਣ ਲੱਗੇ ਹੁਣ ਸੋਚ ਜੇ ਭਲਾ ਅੰਦਰ ਆਤਮਾ ਜਿਉਂਦੀ ਹੈ ਤਾਂ ਇਹ ਘਰ ਹੈ ਉਹ ਹੀ ਤਾਂ ਘਰ ਹੈ ਦੂਜਾ ਪੱਖਾ ਸਮਝਣ ਵਾਲਾ ਹਰ ਮਨੁੱਖ ਨੂੰ ਜਿਉਂਦੀ ਆਤਮਾ ਮਿਲੀ ਹੈ ਪਰ ਮਨੁੱਖ ਆਤਮਾ ਦਾ ਭੋਜਨ ਆਤਮਾ ਦਾ ਪਹਿਨਣ ਖਾਣ ਆਤਮਾ ਦਾ ਧਿਆਨ ਨਹੀਂ ਦਿੰਦਾ ਸਿਰਫ ਸਰੀਰ ਨੂੰ ਬਣਾਈ ਰੱਖਦਾ ਨਤੀਜਾ ਨਿਕਲਦਾ ਅੰਦਰਲੀ ਆਤਮਾ ਜਿਹਨੂੰ ਗਿਆਨ ਦੀ ਲੋੜ ਹੈ ਜਿਹਨੂੰ ਸ਼ਬਦ ਦੀ ਲੋੜ ਹੈ ਜਿਹਨੂੰ ਗੁਰੂ ਉਪਦੇਸ਼ ਦੀ ਚੰਗੇ ਗੁਣਾਂ ਦੀ ਲੋੜ ਹੈ ਉਹ ਉਹਨੂੰ ਮਿਲਦੇ ਨਹੀਂ ਨਤੀਜਾ ਅੰਦਰਲੀ ਆਤਮਾ ਮਰ ਜਾਂਦੀ ਹੈ ਅੰਦਰਲੀ ਆਤਮਾ ਮਰ ਜਾਂਦੀ ਹੈ ਸਰੀਰ ਰਹਿੰਦਾ ਉਹ ਇਸ ਘਰ ਵਿੱਚ ਵੀ ਰਹਿੰਦੇ ਪਰ
ਜਿਵੇਂ ਸਰੀਰ ਲਈ ਨਿਯਮ ਹੈ, ਜਿਸ ਦਿਨ ਸਰੀਰ ਮਰ ਗਿਆ ਉਹਦਾ ਘਰ ਮਰਘਟ ਹੈ, ਮਸਾਂ ਭੂਮਿਕਾ ਹੈ। ਇਸੇ ਤਰ੍ਹਾਂ ਇੱਕ ਖਿਆਲ ਕਰੀ ਤੇਰੇ ਅੰਦਰ ਬੈਠੀ ਆਤਮਾ ਚੂਨ ਦਾ ਖਿਆਲ ਨਹੀਂ ਕਰ ਰਿਹਾ, ਉਹਦਾ ਇਲਾਜ ਨਹੀਂ ਕਰ ਰਿਹਾ। ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਈਰਖਾ ਦੁਆਖਤਾ ਨਾਲ ਬਿਮਾਰ ਹੋ ਰਹੀ ਹੈ, ਉਧਰ ਤੇਰਾ ਧਿਆਨ ਕੋਈ ਨਹੀਂ। ਅਖੀਰ ਨੂੰ ਉਹ ਮਰ ਗਏ। ਹੁਣ ਜੇ ਆਤਮਾ ਤੇਰੇ ਅੰਦਰ ਵਸਦੀ ਮਰੀ ਹੋਈ ਤਾਂ ਫਿਰ ਤੂੰ ਕੌਣ ਹੋਇਆ? ਮਰਗਟ ਲਫ਼ਜ਼ ਕਿਹਦਾ ਚੋਣ ਨਾਲ ਕੀਤੇ, ਕਿਉਂਕਿ ਮੁਰਦਾ ਚੀਜ਼ ਤਾਂ ਮਰੀ ਹੋਈ ਚੀਜ਼ ਤਾਂ ਮਰਗਟ ਵਿੱਚ ਰਹਿਣੀ ਹੈ, ਉਹ ਤਾਂ ਮਸਾਨ ਭੂਮਿਕਾ ਵਿੱਚ ਹੀ ਰਹਿਣੀ। ਜਿਸ ਦਿਨ ਤੇਰੀ ਆਤਮਾ ਮਰ ਗਈ ਤੇ ਤੂੰ ਮਰੀ ਹੋਈ ਆਤਮਾ ਦਾ ਧਿਆਨ ਹੀ ਨਾ ਦਿੱਤਾ, ਮਰ ਗਈ ਤੇ ਤਾਂ ਕਿ ਅੱਜ ਅਸੀਂ ਦੇਖੀਏ ਸਾਡੀ ਜ਼ਿੰਦਗੀ ਅੰਦਰ ਮਰੀਆਂ ਹੋਈਆਂ ਆਤਮਾ ਜਿਨ੍ਹਾਂ ਦੀ ਜ਼ਮੀਰ ਮਰ ਚੁੱਕੀ ਹੈ ਉਹ ਗਿਣਤੀ ਵਿੱਚ ਜ਼ਿਆਦਾ ਨੇ। ਕਦੀ ਤੁਸੀਂ ਇੱਕ ਸੱਚਾਈ ਨੇੜੇ ਹੋ ਕੇ ਦੇਖੋ, ਮਰੀਆਂ ਹੋਈਆਂ ਆਤਮਾ ਵਾਲੇ ਲੋਕ ਜ਼ਿਆਦਾ ਨੇ। ਇਹਦਾ ਮਤਲਬ ਆਮ ਅਸੀਂ ਦੇਖ ਰਹੇ ਹਾਂ ਕਿ ਮਰਗਟੀ ਤੁਰੀ ਫਿਰਦੀ ਹੈ, ਮਰਗਟੀ ਤੁਰੀ। ਹੁਣ ਇੱਥੇ ਖਿਆਲ ਦਿੱਤਾ ਨੇ, ਕਹਿੰਦੇ ਨੇ ਜੀਵਨ ਹੈ ਕਿ ਜਿਹੜਾ ਮੌਤ ਵਿੱਚ ਬਦਲਦਾ ਹੈ, ਜੀਵਨ ਕੋਈ ਹੈ ਨਾ ਜਿਹੜਾ ਕਦੀ ਮੌਤ ਵਿੱਚ ਬਦਲਦਾ ਹੈ, ਤੇ ਉਸ ਜੀਵਨ ਦਾ ਗੁਰੂ ਨੇ ਜ਼ਿਕਰ ਕੀਤਾ, ਕਹਿਣ ਲੱਗੇ ਜੀਵਨੋ ਜੀਵਨੋ ਮੈਂ ਜੀਵਨ ਪਾਇਆ ਸਭ ਮੈਂ ਜੋਤ ਜੋਤ ਹੈ ਸੋਏ ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ ਜੀਵਨੋ ਮੈਂ ਜੀਵਨ ਪਾਇਆ। ਉਹ ਜੀਵਨ ਹੈ ਕਿਉਂਕਿ ਉਹ ਮਰਦਾ ਨਹੀਂ, ਉਹ ਹੈ ਹੀ ਜੀਵਨ, ਨਾ ਉਹ ਮਰੇ ਨਾ ਹੋਵੇ ਸੋਗ, ਉਹ ਅਵਿਨਾਸ਼ੀ ਰਾਇਆ। ਉਹ ਜੀਵਨ ਹੈ, ਮੈਨੂੰ ਉਸ ਜੀਵਨ ਵਿੱਚੋਂ ਜੀਵਨ ਮਿਲਿਆ, ਤੇ ਜਿਸ ਦਿਨ ਜੀਵਨ ਨਾਲ ਉਹ ਸੰਬੰਧ ਟੁੱਟ ਜਾਏ ਉਸ ਦਿਨ ਕੀ ਹੁੰਦਾ? ਮੁਰਦਾ, ਮੁਰਦੇ ਦੀ ਹੋਰ ਕੀ ਨਿਸ਼ਾਨੀ? ਜੀਵਨ ਨਾਲ ਉਹ ਸੰਬੰਧ ਟੁੱਟ ਜਾਂਦਾ। ਜਿਸ ਦਿਨ ਜੀਵਨ ਨਾਲ ਉਹ ਸੰਬੰਧ ਟੁੱਟ ਜਾਏ ਬਾਕੀ ਕੀ ਰਹਿ ਗਿਆ? ਮੁਰਦਾ, ਤੇ ਮੁਰਦੇ ਦੀ ਹੈਸ਼ ਮਰਗਟ ਵਿੱਚ ਹੈ, ਉਹ ਘਰ ਵਿੱਚ ਨਹੀਂ। ਜੇ ਮੁਰਦੇ ਦੀ ਰਿਹਾਇਸ਼ ਸੰਸਾਰਕ ਬਣੇ ਹੋਏ ਇੱਟਾਂ ਪੱਥਰਾਂ ਦੇ ਘਰ ਵਿੱਚ ਨਹੀਂ ਹੋ ਸਕਦੀ, ਤਾਂ ਵਿਸ਼ਵਾਸ ਕਰੋ ਮੁਰਦੇ ਦੀ ਰਿਹਾਇਸ਼ ਸਰੀਰ ਵਿੱਚ ਵੀ ਨਹੀਂ ਹੋ ਸਕਦੀ, ਉਹ ਵੀ ਮਰਗਟ ਬਣੇਗਾ। ਲਓ ਇਸ ਗੱਲ ਦਾ ਜ਼ਿਕਰ ਬਾਬਾ ਕਬੀਰ ਜੀ ਨੇ ਕੀਤਾ ਹੈ, ਕਹਿਣ ਲੱਗੇ ਮੈਂ ਕਿਉਂ ਕਹਿਣਾ ਅਤ ਸੁੰਦਰ ਕੁਲੀਨ ਚਤਰ ਮੁੱਖ ਗਿਆਨੀ ਧਨਵੰਤ ਮ੍ਰਿਤਕ ਕਹੀਏ ਨਾਨਕਾ। ਮਤ ਸਮਝੋ ਵੀ ਬੜਾ ਸੋਹਣਾ ਹੈ, ਬੜੀ ਉੱਚੀ ਕੁਲ ਵਿੱਚ ਪੈਦਾ ਹੋਇਆ, ਬੜੀਆਂ ਗੱਲਾਂ ਕਰ ਸਕਦਾ, ਚਤਰ ਹੈ, ਸਿਆਣਾ ਹੈ, ਦੌਲਤ ਵੀ ਉਸ ਕੋਲ ਬੜੀ ਹੈ। ਕਹਿਣ ਲੱਗੇ ਜੇ ਉਹ ਜੀਵਨ ਨਾਲੋਂ ਆਪਣਾ ਰਿਸ਼ਤਾ ਤੋੜ ਬੈਠਾ ਹੈ, ਰੱਬ ਨਾਲੋਂ, ਰੱਬ ਦੀ ਹੋਂਦ ਹੀ ਨਹੀਂ ਕਬੂਲਦਾ, ਰੱਬ ਨਾਲੋਂ ਸੰਬੰਧ ਤੋੜ ਬੈਠਾ, ਉਹ ਜੀਵਨ ਹੈ। ਜਦੋਂ ਜੀਵਨ ਨਾਲੋਂ ਸੰਬੰਧ ਤੋੜ ਬੈਠਾ ਉਹ ਮੁਰਦਾ ਹੈ। ਤੇ ਹੁਣ ਜਿੱਥੇ ਮੁਰਦਾ ਵੱਸ ਰਿਹਾ ਮੈਂ ਇਸ ਕਹਿਣਾ ਉਹ ਮਰਗਟ ਹੈ, ਉਹ ਮਸਾਂ ਭੂਮਿਕਾ ਹੈ, ਕਿਉਂਕਿ ਉਹਦੇ 'ਚ ਮੁਰਦਾ ਵੱਸ ਰਿਹਾ। ਅਤ ਸੁੰਦਰ ਕੁਲੀਨ ਚਤਰ ਮੁੱਖ ਗਿਆਨੀ
ਧਨਵੰਤ ਮ੍ਰਿਤਕ ਕਹੀਐ ਨਾਨਕਾ ਜੈ ਪ੍ਰੀਤ ਨਹੀਂ ਭਗਵੰਤ। ਬਲਕਿ ਕਹਿਣ ਲੱਗੇ ਖਾਤ ਪੀਤ ਖੇਲਤ ਹਸਤ ਵਿਸਥਾਰ। ਅਸੀਂ ਇਹੋ ਹੀ ਆਖਾਂਗੇ ਕਿਸੇ ਜਿਉਂਦੇ ਦੀ ਨਿਸ਼ਾਨੀ, ਅਤੇ ਅਸੀਂ ਆਖਾਂਗੇ ਲੈ ਤਾਂ ਖਾਂਦਾ ਪੀਂਦਾ ਹੱਸਦਾ ਖੇਡਦਾ, ਬੜੇ ਇਸਦੇ ਵਿਸਥਾਰ ਨੇ। ਪਰ ਗੁਰੂ ਜਵਾਬ ਦਿੰਦੇ ਨੇ, ਕਹਿੰਦੇ ਨੇ ਖਾਤ ਪੀਤ ਖੇਲਤ ਹਸਤ ਵਿਸਥਾਰ ਕਵਨ ਅਰਥ ਮ੍ਰਿਤਕ ਸ਼ਿੰਗਾਰ। ਕਿ ਜੇ ਮਰ ਜਾਏ ਤਾਂ ਫਿਰ ਉਹਦੇ ਕੱਪੜੇ ਨਹੀਂ ਪਾ ਸਕਦੇ, ਤੁਸੀਂ ਪਾ ਸਕਦੇ ਹੋ, ਉਹਨੂੰ ਅਤਰ ਨਹੀਂ ਲਾ ਸਕਦੇ, ਪਰਫਿਊਮ ਨਹੀਂ ਲਗਾ ਸਕਦੇ, ਉਹਦੇ ਵਿੱਚ ਗਲ ਮਾਲਾ ਨਹੀਂ ਪਾ ਸਕਦੇ, ਫੁੱਲਾਂ ਦੇ ਹਾਰ ਪਾ ਸਕਦੇ। ਜਿੰਨਾ ਮਰਜ਼ੀ ਸ਼ਿੰਗਾਰ ਕਰ ਲਓ ਉਹ ਬੇਅਰਥ ਹੈ, ਕਿਉਂਕਿ ਉਹ ਮੁਰਦਾ ਹੈ। ਸਾਸ ਬਿਨਾ ਜਿਉਂ ਦੇਹੋਰੀ, ਗੁਰਬਾਣੀ ਇਹ ਹਰ ਪਾਸੇ ਜਵਾਬ ਦਿੰਦੀ, ਸਾਸ ਬਿਨਾ ਜਿਉਂ ਦੇਹੋਰੀ ਕਤ ਸੋਭਾ ਪਾਵੇ। ਜਦੋਂ ਸਵਾਸ ਚਲੇ ਜਾਣ ਉਦੋਂ ਦੇਹੋਰੀ ਸੋਭਾ ਨਹੀਂ ਪਾਉਂਦੀ, ਭਾਵ ਸੋਹਣੀ ਨਹੀਂ ਲੱਗਦੀ। ਉਹਨੂੰ ਜਿੰਨਾ ਮਰਜ਼ੀ ਸ਼ਿੰਗਾਰ ਕਰ ਲਓ, ਕਵਨ ਅਰਥ ਮ੍ਰਿਤਕ ਸ਼ਿੰਗਾਰ। ਅਤੇ ਗੁਰੂ ਕਹਿੰਦੇ ਨੇ ਇਸੇ ਤਰ੍ਹਾਂ ਆਤਮਾ ਦੀ ਹਾਲਤ ਹੈ। ਆਤਮਾ ਵੀ ਜਿਸ ਦਿਨ ਮਰ ਜਾਏ ਉਸ ਦਿਨ ਇਸ ਘਰ ਵਿੱਚ ਜੇ ਰਹਿੰਦੀ ਹੈ ਤਾਂ ਸਮਝ ਲਓ ਉਹ ਇਹ ਘਰ ਜਿਹੜਾ ਹੈ ਉਹ ਮਸਾਨ ਪੂਰਕ ਹੈ। ਇਹੋ ਗੱਲ ਬਾਬਾ ਕਬੀਰ ਜੀ ਨੇ ਆਖੀ, ਕਹਿਣ ਲੱਗੇ ਤੇ ਘਰ ਮਰ ਹਟ ਸਾਰਖੇ। ਅਗਲੀ ਗੱਲ ਵੀ ਥੋੜ੍ਹੀ ਜਿਹੀ ਸੋਚਣੀ। ਅੱਗੇ ਇੱਕ ਲਫ਼ਜ਼ ਵਰਤਿਆ ਨੇ, ਉਹਦੇ ਵਿੱਚ ਭੂਤ ਰਹਿੰਦੇ ਨੇ। ਕਿਉਂ? ਕਿਉਂਕਿ ਅੱਗਾ ਤਾਂ ਉਹਦੇ ਕੋਲ ਹੁੰਦਾ ਹੀ ਨਹੀਂ। ਗੁਰੂ ਨੇ ਆਖਿਆ ਨਾ, ਅੱਗਾ ਨੇੜਾ ਆਇਆ ਪਿੱਛਾ ਰਿਹਾ ਦੂਰ, ਅਤੇ ਪਿੱਛੇ ਨੂੰ ਕੋਈ ਕਹਿੰਦੇ ਨੇ ਜੇ ਬੀਤੇ ਸਮੇਂ ਨੂੰ ਭੂਤਕਾਲ, ਉਹਦਾ ਨਾਂ ਭੂਤਕਾਲ ਹੈ। ਅਤੇ ਜਿਹਦੀ ਆਤਮਾ ਮਰ ਜਾਂਦੀ ਹੈ ਉਹਦਾ ਅੱਗਾ ਖਤਮ, ਉਹ ਤਾਂ ਅੱਗੇ ਬਾਰੇ ਸੋਚਦਾ ਹੀ ਨਹੀਂ, ਅੱਗਾ ਉਹਦੇ ਕੋਲ ਹੈ ਹੀ ਨਹੀਂ, ਸੋਚੇ ਕੀ, ਅੱਗਾ ਸਵਾਰਦਾ ਹੀ ਨਹੀਂ। ਜਿਹਦੀ ਆਤਮਾ ਮਰ ਜਾਏ ਉਹ ਅੱਗਾ ਨਹੀਂ ਸਵਾਰਦਾ, ਉਹਨੂੰ ਅੱਗਾ ਦਿਸਦਾ ਹੀ ਨਹੀਂ। ਉਹ ਫਿਰ ਆਮ ਜ਼ਿੰਦਗੀ ਜੀਵਨ ਜਿਹੜਾ ਹੈ ਉਹ ਅੱਗੇ ਲਈ, ਅੱਗੇ ਸਵਾਰਨ ਲਈ ਹੈ। ਮੈਂ ਆਪ ਸੰਸਾਰਿਕ ਜੀਵਨ ਵੱਲ ਦੇਖਣਾ, ਅਸੀਂ ਕੱਪੜੇ ਸਵਾਉਣੇ ਆ ਕਿਹਦੇ ਲਈ, ਕੱਲ੍ਹ ਪਾਵਾਂਗੇ, ਜੇ ਆਖੇ ਕਿ ਅੱਜ ਪਾ ਕੇ ਅਜੇ ਹੀ ਖਤਮ ਹੋ ਜਾਏਗਾ, ਕਦੀ ਨਾ ਸਵਾਈਏ। ਆ ਬੈਂਕ ਕਿਉਂ ਬਣੇ ਨੇ? ਮਨੁੱਖ ਔਖੀ ਔਖੀ ਕਮਾਈ ਕਰਕੇ ਜਾ ਕੇ ਬੈਂਕ ਨੂੰ ਵਿੱਚ ਜਮ੍ਹਾਂ ਕਰਾ ਆਉਂਦਾ, ਕਿਉਂ? ਕਰ, ਕੱਲ੍ਹ ਨੂੰ ਕੰਮ ਆਏਗੀ, ਔਖੇ ਵੇਲੇ ਕੰਮ ਆਏਗੀ, ਹੈ ਅੱਗੇ ਲਈ ਸੋਚ ਰਿਹਾ। ਬਲਕਿ ਗੁਰੂ ਨੇ ਤਾਂ ਇੱਥੋਂ ਤੱਕ ਇੱਕ ਐਗਜ਼ਾਮਪਲ ਦਿੱਤੀ, ਕਹਿਣ ਲੱਗੇ ਮਾਤਾ ਨੂੰ ਮੌਤ ਦੇ ਕਿਨਾਰੇ ਖਲੋਤਿਆਂ ਦੇਖ ਕੇ ਬੱਚੇ ਨੂੰ ਜਨਮ ਦਿੰਦਿਆਂ, ਉਦੋਂ ਮੌਤ ਦਾ ਕਿਨਾਰਾ ਹੁੰਦਾ ਮਾਂ ਲਈ। ਅਤੇ ਕਿਸੇ ਨੇ ਪੁੱਛਿਆ, ਤੂੰ ਇੰਨੀ ਮੁਸ਼ਕਲਾਂ ਨਾਲ ਬੱਚੇ ਨੂੰ ਕਿਉਂ ਜਨਮ ਦੇ ਰਹੀ? ਸਤਿਗੁਰੂ ਨੇ ਬਾਣੀ ਅੰਦਰ ਹਰ ਗੱਲ ਦਾ ਜਵਾਬ ਦਿੱਤਾ। ਕਹਿਣ ਲੱਗੇ ਮਾਂ ਜਵਾਬ ਦਿੰਦੀ ਹੈ, ਜਿਉਂ ਜਨਨੀ ਗਰਭ ਪਾਲਤੀ ਅੰਦਰ ਵੀ ਸੰਭਾਲਦੀ ਹੈ। ਸੁੱਤ ਕੀ ਕਰ ਆਸਾ, ਇਹ ਆਸਾ ਲੈ ਕੇ ਮੇਰੇ ਘਰ ਪੁੱਤਰ ਜਨਮੇਗਾ ਅੱਗੇ ਲਈ, ਅਤੇ ਫਿਰ ਜਨਮ ਕੇ ਕੀ ਕਰੇਗਾ, ਵੱਡਾ ਹੋਏ ਫਿਰ ਉਹਨੂੰ ਪਾਲਾਂਗੀ, ਫਿਰ ਉਹ ਵੱਡਾ ਹੋਏਗਾ, ਫਿਰ ਉਹ ਬੜਾ ਦੌਲਤ ਕਮਾਏਗਾ, ਫਿਰ ਮੇਰਾ ਬੁਢੇਪਾ ਹੋ ਜਾਏਗਾ, ਮੈਨੂੰ ਸੰਭਾਲੇਗਾ। ਹੈਂ, ਕਿੱਡੀ ਲੰਬੀ ਅਗਲੀ ਆਸ ਲਾਈ ਬੈਠੀ ਗੁਰਬਾਣੀ ਨੇ ਆਖਿਆ। ਜਿਉਂ ਜਨਨੀ ਗਰਭ ਪਾਲਤੀ ਸੁੱਤ ਕੀ ਕਰ ਆਸਾ, ਬੜਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ।
क्योंकि मनुख का सुभा है अगे कुछ देखना ते जदो मर जाए उदो अगे देख सकता है। उदो गुरु कहते हैं जो आत्मा मर जाती वह भी अपना अग्गा नहीं सवार फिर कहती मैं आ कुछ किया मैं आ कुछ पिछा जड़ा दूर रह गया जड़ा उनके हाथ नहीं उस विचार के समागम बिताई इसलिए वह क्योंकि भूतकाल में रह जाती है पिछे की कर चुकी है बस अगे कुछ कर नहीं इसलिए जो भूतकाल में जिंदा हो भूत ना आखते हैं आत्मा भी भूत ही है शरीर विच रह रही है शरीर मसान भूमिका है उनके भूत रूप आत्मा रह रही है। बाबा कबीर जी ने बड़ी खूबसूरत एग्जाम्पल दे के ये गल आखी ते घर मर हट सार खै घर मर हट सार खे भूत बसे तिन माए भूत बसे तिन घर विच जीवंदा शरीर दिसदा है पर ओहो नियम अंदर बैठी आत्मा ते भी लागू हुंदे ने जिवें बाहर नू सजाउणा है शरीर नू सलाउणा है इहनू जरा तकलीफ होवे डॉक्टर कोल जाणा है दवाई लैणा है इसे तरह आत्मा दा भी ध्यान दे किते ओ ना मर जाए जे ओ रोगी हो जाए गुरु कोल लै जाई ओ भी गुरु डॉक्टर है वो आत्मा का डॉक्टर है देखी कित आत्मा न मर जाए नहीं तो यह शरीर मसान भूमिका हो जाएगा। इन्हें शब्दों नाल खिमांदा जा चुका फतेह बुलाओ वाहेगुरु जी का खालसा वाहेगुरु जी की फतेह।